अस्सलाम वालेकुम खवातीन हज़रात, सखावन आज़ ऑफिशियल चैनल ते तुहानू खुश आमदीद। खवातीन हज़रात, अज सिलसिला एक नवी कॉल दा कॉल मिला के तुहाडे चेहरे ते मकसद साडा ओही हुंदा, हासिल लैणा, मुस्कुराहट लैणा ते डिप्रेशन तुहाडे कोलों दूर करना। आओ नाज़रीन, फोन करके उस बंदे नूं मिलने आ जिहड़ा पता नहीं सानूं मिलदा कि नहीं मिलदा, लेकिन अगर मिल गया तो तुहानूं बहुत मज़ा आएगा। आओ नंबर मिलाने ते उहदे नाल कॉल ते गल करने आ ते वेखने आ ओह साडे नाल की गल करदा है। सखावन आज़ ऑफिशियल चैनल वेखदे रहो ते याद रखो, हुण इहनां बंद कर देना, मैं सिर्फ गल कीती है, फोन मिलाउण लगा जी। हेलो हेलो, अस्सलाम वालेकुम जी। वालेकुम सलाम। छादा भाई ने बोल रहे जनाब जी? छादे खान जी। जी खान साहब, अस्सलाम वालेकुम। वालेकुम सलाम। छादा जी, क्या बात है, बरीक लोग हो तुसी पाजी, ते तुहाडा बड़ी मुश्किल नंबर मिले, ते मैनू किसी ने कहा कि भाई ने बहुत ही नफीस ते शरीफ ते अपने काम दे कारीगर आदमी ने। मेरे मौला तेरी खैरां करे, मालिक तेनू बहुत दोए करे। ते पाजी ढोलकी वजांदे आ तुसी? ढोलक? हाँ, मंदल। मंदल मंदल मतलब ढोलक ही क्या जांदा उहनू जी? हुण मैनू की पता मंदल है या मतलब छल्ले वाली है या केड़ी भी है, वजांदे ते ढोलक ही उहना जनाब जी? वीरे ढोलक। बड़ी मेहरबानी पाजी, मैनू पता लगा सी कि छादा पाया ना, अजकल करोने के हालात सारे फनकार डिस्टर्ब होए ने, ते पाया ना जिहड़ा हुकूमत ने, वफाकी हुकूमत ने बजट तय किया ना फनकारां वास्ते। अच्छा, ठीक है। ते पाजी इन्हां विच मैं तुहाडा नाम लिखाया है, ते मैं चाहना कि वो जड़े मतलब तुहाडे बच्चों का रिस्क है वो तुहाडे तक पहुंच जाना चाहिए। वीरे पहले भी गल हुई सी तो बुलाया भी सीगा जानी कौंसल वाले जड़े हुंदे। हाँ जी हाँ जी, आर्ट्स वीरे बुलाया सीगा, आर्ट्स कौंसल वाले जी जी। हाँ, इन्हें बुलाया सीगा ते उस तो बाद ना कोई फोन ना कोई अता पता नहीं। नहीं भाजी, हुण पता की हुण जिहड़ा नवा बजट आया ना उहदे विच इह वी कि जिहड़े हकदार ने उहनां नूं मिले। पहले तो कई वारी होया कि जिहड़ा बंदा नहीं भी काम करदा उहनूं भी कागज़ जमा कराते जी, मैं भाजी मैं ना तुहाडे कोल असल बंदिया दा वी वीरे उह हक मारदे ने। जी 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 जी, बिल्कुल बिल्कुल बिल्कुल। बेड़ा गर्क होणा इन्ने ऐसे लोकां दा। जी जी खान साहब, तुहाडे माशाल्लाह बच्चे किन्ने ने? बच्चे मेरे चार। चार बच्चे माशाल्लाह, वेखो ना इन्हां दा रिस्क पानी चलना चाहिए, हालात सारे डाउन है। एक बेटी है वीरे। माशाल्लाह माशाल्लाह जी, अल्लाह सलामत रखे। चार महीने तो देख लो बेटे, कारोबार सारे बंद है वीरे। नहीं खासा, मैं हुण मेहनत कीती है, मेरा मेरा बस अपना मैं फर्ज समझना। इस काम च मेहनत कीती वीरे? मैं फर्ज समझना कि हकदार तक उन्हां दा हक पहुंचना चाहिए। इस काम च मैं मेहनत कीती, जिहड़े फैसलाबाद दे असल हकदार लोग ने उन्हां दी लिस्ट मैं बनाई है, उन्हां विच तुहाडा नाम आया ते मैं तुहानूं फोन कीता। ते भाजी नाम है मौला तेरे बच्चियां दीआं वी खैरां, भाई कौन पुछदा इस दौर दे विच वीरे? जिउंदे रहो भाजी। ते मैं ना तुहाडे कोलों कागज़ लैणे ने, ना तुहाडा मैं कहणा जी उत्थे जाओ ते जमा कराओ, ते मैं डायरेक्ट तुहानूं पैसे दिवाणे ने। खैर होवे तेरी। ठीक है, ते तुसीं भाजी हुण इस वेले ईजी होना। जिउंदा। हां जी, 50,000 रुपया मतलब वो तुहानू देणगे ते तुसी इस वेले कदों कदों वीरे? ए हुणे ही भाजी, कन्वेंस है तुहाडे को? कन्वेंस बेको मोटरसाइकिल है वीरे। मोटरसाइकिल ते फिर तुसी बिस्मिल्ला करके मोटरसाइकिल कड्डो, केड़ी जगह ते रहंदे हो भाजी? टुड्डी वाले बेटे। टुड्डी आणा, टुड्डी वाले तो तुसी इस तरह करो भाजी, सीधा पाउणा अपना लाहौर रोड है ना गट वाला। हां हां, गट वाले वाली साइड नूं तुसी निकलना जी। अच्छा, ते मोटरसाइकिल ते बैठो, फोन बंद ना करना ताकि तुहानू मैं रस्ते समझाई जावां, ते तुसी टाइम नाल उत्थे पहुंच जाओ, दफ्तर ना बंद हो जाए तुहानू पता। टाइम हुणे हुणे निकला वीरे? हुणे हुणे भाजी हुणे निकलोगे, ते फिर ओह मतलब अफसर जिहड़े लोग ओह बहाना भी बना जांदे ने जी, लेट हो गया बंदा ते ऐ हो गया। बहाने तां वीरे इन्हां ने वट ते पाए। मोटरसाइकिल बैठ जाओ, ठीक है, गड्डी करो स्टार्ट, मैं कर ले। निकलो भाजी, फिर निकलो, तुसी नाल नाल मेरे नाल गल करदे जाना। ठीक है, मैं निकल लूंगा। आ गया आ गया, वेरी गुड, कोई मसला नहीं है वीरे, दे देने के ना पैसे। मैं भाजी जिम्मेदारी लेना, मैं अगे भी दवाया पाया ना, किन्ने दिता नहीं दिता ढोलक वाला अपना, उन्होंने भी दवाए ने, अपना मून उन्होंने भी दवाए ने, तो मैं क्या तुहाडा जिहड़ा हक है तुहानू मिलना चाहिए। मोटरसाइकिल टोर ली भाजी, गड्डी पा ली तुसी उस रोड ते? हां वीरे पा ली। ओ सॉरी, एक गल मैं भुल गया, ते तस्वीरां दो है ने तुहाडे कोल? तस्वीरां नहीं, तस्वीरां तां वीरे नहीं। तस्वीरां भाजी दो जरूरी चाहीदियां ने, तुसी इस तरह करो रस्ते च कोई फोटोग्राफर आ रहा दुकान किसी दी, देखना जरा चेक करो, आँधी तो फोटो खिंचा लो। फ्रूट वाली दुकाना में? फ्रूट वाले को खिंचा। आ गई नहीं? आ गई, देखो बिल्कुल मुझे। ओ आ गई, ओ आ गई, ओ सामने आ गई। ठीक है ठीक है, वेरी गुड। हाँ भी, अस्सलाम वालेकुम भाजी। वालेकुम सलाम जी। मेरे चार तस्वीरां बनाउणियां। हाँ, चार एमरजेंसी चाहिए। सही सही चाहिए, तो दो ने खान साहब, लेकिन चार बना लो फिर भी कितने काम आ सकती हैं।
ਕਿਤੇ ਹੋਰੋਂ ਵੀ ਮਿਲਨੇ ਪੈਸੇ ਵੀ ਭਾਜੀ ਹੁਣ ਬਜਟ ਆ ਰਹੇ ਨੇ ਫਨਕਾਰਾਂ ਦੇ ਤੇ ਚੁੱਪ ਕਰਕੇ ਪੜੋ ਰਿਜ਼ਕ ਹੈ ਬੱਚਿਆਂ ਦਾ ਬੜੀ ਮੈਂ ਖੈਰ ਮੌਲਾ ਨੇ ਤੈਨੂੰ ਬੜਾ ਦੇਣਾ ਹੀ ਵੀ ਖੈਰ ਹੋਵੇ ਜਿਉਂਦੇ ਰਹੋ ਕਾਕਾ ਖਿੱਚੀ ਜ਼ਰਾ ਫਟਾਫਟ ਖਿੱਚੀ ਚਾਰ ਤਸਵੀਰਾਂ ਬਣਾ ਇਹ ਖਾਸਾ ਤਸਵੀਰਾਂ 'ਚ ਨਾ ਕੰਨ ਨਜ਼ਰ ਆਉਣੇ ਚਾਹੀਦੇ ਨੇ ਕੰਨ ਕੰਨ ਮੇਰੇ ਹੈਗੇ ਆ ਆਹੋ ਨਜ਼ਰ ਆਉਣੇ ਚਾਹੀਦੇ ਨੇ ਨਜ਼ਰ ਹੁਣ ਕਿੱਦਾਂ ਮੈਂ ਕੰਨ ਖਿੱਚ ਲਵਾਂ ਬਾਹਰ ਨਹੀਂ ਤਾਂ ਮਤਲਬ ਕੀ ਉੱਥੇ ਤੁਸੀਂ ਵਾਲ ਰੱਖੇ ਵਾਲ ਆ ਨਾ ਉੱਤੇ ਮੇਰੇ ਇਹਨਾਂ ਨੂੰ ਸਾਈਡ ਤੇ ਕਰ ਲਓ ਜਾਂ ਇਹਦੇ ਕੋਲ ਕੈਂਚੀ ਹੋ ਗਈ ਇਹਨੂੰ ਕਹੋ ਇੱਥੋਂ ਕੰਨਾਂ ਤੋਂ ਲਾ ਦਿਓ ਮੇਰੇ ਮੇਰੇ ਕੰਨ ਨਾਲ ਲਾ ਦੇ ਵੀਰੇ ਉਹ ਕੋਈ ਨਹੀਂ 28 ਆਦਮੀ ਹੈ ਬੱਚਾ ਉਹਨੂੰ ਇੱਕ ਅੱਧਾ ਕੰਨ ਲਾ ਦੇਗਾ ਤਾਂ ਤੁਸੀਂ ਹੱਥ ਰੱਖ ਕੇ ਫੋਟੋ ਖਿਚਾ ਲੈਣਾ ਕੋਈ ਪੁੱਛੇਗਾ ਤਾਂ ਕਹਿਣਾ ਮੈਂ ਸ਼ੇਅਰ ਕਰ ਰਿਹਾ ਸੀ ਜਦੋਂ ਫੋਟੋ ਖਿੱਚੀ ਉਹਨਾਂ ਨੇ ਲੁੱਕ ਲੱਗੇ ਮੈਂ ਆਵਾਜ਼ ਲਾ ਰਿਹਾ ਨਹੀਂ ਵੀਰੇ ਉਹ ਪੱਕਾ ਕਾ ਆ ਮੇਰੇ ਕੰਨ ਨਜ਼ਰ ਆਣੇ ਜਿਹਦੇ ਵਾਲ ਦਰਾ ਵਿੱਚ ਜੀ ਕਰਦਾ ਹੈ ਖਿੱਚਦੇ ਖਿੱਚਦੇ ਮੇਰਾ ਫਟਾ ਮਿਹਰਬਾਨੀ ਅੱਛਾ ਜੀ ਬਾਈ ਮਿਹਰਬਾਨੀ ਪੈਸੇ ਬਾਈ ਕਿੰਨੇ ਪੈਸੇ ਪੈਸੇ ਮੈਂ 150 100 ਆ ਨਹੀਂ ਵੀਰੇ ਮੈਂ ਵਾਪਸੀ ਤੇ ਦੇ ਦੂੰ ਮੈਂ ਪੈਸੇ ਲੈਣ ਚੱਲਾਂ ਨਹੀਂ ਸਰ ਨਹੀਂ ਇਹ ਹੋ ਨਹੀਂ ਸਕਦਾ ਵੀਰੇ ਉਹਨਾਂ ਨੇ ਮੈਨੂੰ ਜਾਂਦੇ ਹੀ ਦੇ ਦੇਣੇ ਬੰਦਾ ਬਹੁਤ ਅੱਛਾ ਵਾ ਜਿੰਨਾ ਹੀ ਮਰਜ਼ੀ ਅੱਛਾ ਹੈ ਪੈਸੇ ਇੱਥੇ ਰੱਖੋ ਵੀਰੇ ਮੈਂ ਤੈਨੂੰ ਵਾਪਸੀ ਤੇ ਕਸਮ ਦੇ ਦੂੰ ਮੌਲਾ ਦੀ ਕਸਮ ਤੈਨੂੰ ਦੇ ਕੇ ਜਾਊਂਗਾ ਨਹੀਂ ਸਰ ਪੈਸੇ ਇੱਥੇ ਰੱਖੋ ਫਿਰ ਤਸਵੀਰਾਂ ਮਿਲਣੀਆਂ ਵੀਰੇ ਤੈਨੂੰ ਬਈ ਕਾਕਾ ਵੀਰੇ ਹਾਂਜੀ ਬਈ ਵੀਰੇ ਇਹਨੂੰ ਕਹੀਂ ਜ਼ਰਾ ਪੰਜਾਵਾਂ ਦਾ ਕੀ ਹੋਇਆ ਵੀਰੇ 150 ਬਣਿਆ ਤਾਂ ਮੇਰੇ ਕੋਲ 100 ਨਹੀਂ ਮਿਲਿਆ ਤੁਸੀਂ ਇਸ ਤਰ੍ਹਾਂ ਕਰੋ ਨਾ ਭਾਜੀ ਹੈਲੋ ਭਾਈ ਹਾਂਜੀ ਹਾਂਜੀ ਤੁਹਾਨੂੰ ਵਾਪਸੀ ਤੇ ਪੈਸੇ ਦੇ ਜਾਣਗੇ ਤੁਸੀਂ ਮਿਹਰਬਾਨੀ ਕਰੋ ਇਹਨਾਂ ਨੂੰ ਦੇ ਦਿਓ ਕਿੰਨਾ ਵੱਡਾ ਬੰਦਾ ਤੈਨੂੰ ਕਹਿਣ ਡਿਆ ਵੀਰੇ ਦੇ ਦੇ ਮਿਹਰਬਾਨੀ ਵੱਡਾ ਬੰਦਾ 11 ਫੁੱਟ ਦਾ ਬੰਦਾ ਵਾ ਪੈਸੇ ਇੱਥੇ ਰੱਖ ਵੀਰੇ ਨਹੀਂ ਬੰਦਾ ਸਾਰਿਆਂ ਨੂੰ ਪੈਸੇ ਲੈ ਕੇ ਦੇ ਰਿਹਾ ਉਹ ਲੈ ਕੇ ਦਿੰਦਾ ਹੋਵੇਗਾ ਤਾਂ ਮੇਰੇ ਪੈਸੇ ਦੇ ਕੇ ਜਾ ਇੱਥੇ ਤਾਈਆ ਕੂੜਾ ਮਰੇ ਵੀਰੇ ਨੂੰ ਕਈ ਪੰਜਾਵਾਂ ਦਾ ਕਹਿ ਦੇ ਵੀਰੇ ਉਹ ਭਾਜੀ 50 ਰੁਪਏ ਰਹਿ ਗਏ ਨੇ ਉਹ ਦੇ ਦੇਗਾ ਬੰਦਾ ਤੁਹਾਨੂੰ ਕੋਈ ਗੱਲ ਨਹੀਂ ਦੇ ਦਿਓ ਤੁਸੀਂ ਤਸਵੀਰ ਸਰ ਨਹੀਂ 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 ਇਸ ਤਰ੍ਹਾਂ ਦੇ ਕਈ ਗਾਹਕ ਹੁੰਦੇ ਨੇ ਮੈਂ ਨਹੀਂ ਵੀਰੇ ਬੋਲਣ ਤੈਨੂੰ ਬੜਾ ਦੇ ਦੁਕਾਨ ਤੇਰੀ ਵੱਡੀ ਹੋ ਜਾਣੀ ਹੈ ਬੜਾ ਅਜ਼ੀਮ ਆਦਮੀ ਹੈ ਜਿਹੜਾ ਉਹ ਗੱਲ ਵੀਰੇ ਨੂੰ ਕਈ ਪੰਜਾਵਾਂ ਦਾ ਦੇ ਯਾਰ ਦੇ ਦੇ ਭਾਈ ਦੇ ਜਾਣਗੇ ਮੈਂ ਤੁਹਾਨੂੰ ਸਮਾਨ ਨਹੀਂ ਨਹੀਂ ਤਸਵੀਰਾਂ ਤੁਸੀਂ ਤਿੰਨ ਇੱਥੇ ਰੱਖੋ ਤੇ ਬਾਅਦ ਚ ਪੈਸੇ ਦੇ ਕੇ ਤੇ ਤਿੰਨ ਤਸਵੀਰਾਂ ਲੈ ਜਾਣਾ ਵੀਰੇ ਤਿੰਨ ਕਾਣੀਆਂ ਹੁੰਦੀਆਂ ਵਾ ਉੱਥੇ 2 ਚਾਹੀਦੀਆਂ ਵਾ ਅੱਗੇ ਹਾਂ ਕਿੰਨੇ ਪੈਸੇ ਆ ਜਿੱਥੋਂ ਜਾ ਕੇ ਤੁਸੀਂ ਲੈਣੇ ਆ ਬਾਅਦ ਉਹ ਤਸਵੀਰਾਂ ਮਰੇ ਉੱਥੇ ਦੇਣੀਆਂ ਵਾ ਤਾਈਆ ਕੂੜਾ ਵੀਰੇ ਨੂੰ ਤੈਨੂੰ ਕਹਿ ਦੇ ਵੀਰੇ ਕੀ ਹੋਇਆ ਨਹੀਂ ਮੰਨਦਾ ਚਲੋ ਠੀਕ ਹੈ ਤਿੰਨ ਤਸਵੀਰਾਂ ਨੂੰ ਦੇ ਦੇ ਵਾਪਸ ਇੱਕ ਤਸਵੀਰ ਵੀਰੇ ਉੱਥੇ ਕੀ ਲੈ ਕੇ ਟੁਰ ਪਾਓ ਤੁਸੀਂ ਟੁਰੋ ਨਿਕਲੋ ਇੱਕੋ ਬੜੀ ਹੈ ਹਾਂ ਨਿਕਲੋ ਤੁਸੀਂ ਇੱਕੋ ਨਾ ਸਰ ਜਾਊਗਾ ਸਰ ਜਾਏਗਾ ਫੋਨ ਕਰਕੇ ਪੁੱਛ ਲੈ ਪੁੱਤ ਮੈਂ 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 ਕਹਿ ਤਾ ਨਾ ਸਰ ਜਾਏਗਾ ਤੁਸੀਂ ਨਿਕਲੋ ਮੈਂ ਤੁਹਾਨੂੰ ਰਸਤਾ ਦੱਸਣਾ ਰੱਖ ਲਾ ਮਰੇ ਤਿੰਨ ਤਸਵੀਰਾਂ ਚੱਲਾਂ ਹਾਂ ਵਾਪਸੀ ਤੇ ਤੈਨੂੰ ਦੇ ਦੂੰ 50 ਵੇਖੀ ਕਿੰਨੇ ਪੈਸੇ ਲੈ ਕੇ ਆਉਣੇ ਮੈਂ ਤੂੰ ਇਹ ਤਸਵੀਰਾਂ ਛੋਟੀਆਂ ਕਰਾ ਕੇ ਦੁਕਾਨ 'ਚ ਲਾ ਲੈ ਇਹਦਾ ਤੂੰ ਰਹਿੰਦਾ ਨਹੀਂ ਉਹ ਵੱਡੀਆਂ ਕਰਾਈ ਦੀਆਂ ਹੁੰਦੀਆਂ ਕਾਕਾ ਆਹੋ ਨਹੀਂ ਅੱਛੀ ਆਵੇ ਤੇ ਵੱਡੀ ਕਰਾਈ ਦੀ ਇਹੋ ਜੀ ਆਵੇ ਤੇ ਛੋਟੀ ਕਰਾਈ ਦੀ ਚਲੋ ਤੁਸੀਂ ਬੈਠੋ ਮੋਟਰਸਾਈਕਲ ਤੇ ਕੱਢੋ ਅੱਗੇ ਮੇਰੇ ਮੇਰੇ ਨੈਨਕਸ ਬਹੁਤ ਅੱਛੇ ਆ ਅੱਛਾ ਭਾਜੀ ਗੱਲ ਸੁਣੋ ਇੱਥੇ ਕੋਈ ਫੋਟੋਗ੍ਰਾਫਰ ਦੀ ਦੁਕਾਨ ਹੈ ਇੱਕ ਮਿੰਟ ਠਹਿਰਨਾ ਮੈਂ ਉਹਨੂੰ ਪੁੱਛ ਲੂੰਗਾ ਫੋਟੋਗ੍ਰਾਫਰ ਦੀ ਤੇ ਹੈ ਮੈਂ ਕਾਨਫਰੰਸ ਕਾਲ 'ਚ ਗੱਲ ਕਰਨਾ ਹਲੋ ਹਾਂਜੀ ਭਾਜੀ ਉਹ ਹਾਂਜੀ ਉਹ ਇੱਕ ਫੋਟੋ ਚੱਲ ਜਾਏਗੀ ਅੱਛਾ ਫੋਟੋਆਂ 2 ਹੀ ਚਾਹੀਦੀਆਂ ਨੇ ਤੁਸੀਂ ਇਸ ਤਰ੍ਹਾਂ ਕਰੋ ਆਪਣਾ ਖਾਸਾ ਗੱਡੀ ਰੋਕੋ ਕਿਤੇ ਫੋਟੋ ਫੋਟੋਗ੍ਰਾਫ ਆ ਰਹੀ ਫੋਟੋ ਕਾਪੀ ਦੀ ਦੁਕਾਨ ਫੋਟੋ ਕਾਪੀ ਦੀ ਹਾਂ ਫੋਟੋ ਸਟੇਟ ਹੁੰਦੀ ਹੈ ਜਿੱਥੇ ਉੱਥੋਂ ਫੋਟੋ ਦੀ ਫੋਟੋ ਸਟੇਟ ਕਰਾ ਲਓ ਫੋਟੋ ਦੀ ਵੀ ਫੋਟੋ ਕਾਪੀ ਕਰਾ ਫੋਟੋ ਕਾਪੀ ਕਰਾ ਲੈ ਬੜੀ ਮੱਧਮ ਆਣੀ ਹੈ ਸ਼ਨਾਖਤੀ ਕਾਰਡ ਦੀ ਕਰਾ ਲੈ ਇੱਕ ਨਵੀਂ ਲੱਗਣੀ ਹੈ ਇੱਕ ਬਹੁਤ ਪੁਰਾਣੀ ਲੱਗਣੀ ਉਹ ਜਨਾਬ ਬਸ ਕਾਰਵਾਈ ਪੂਰੀ ਕਰਨੀ ਹੈ ਤੁਸੀਂ ਖਿਚਾ ਲਓ ਜਲਦੀ ਕਰੋ ਫੋਟੋ ਕਾਪੀ ਚ ਨੈਨਕ ਸਹੀ ਨਹੀਂ ਆਂਦੇ ਵੀਰੇ ਯਾਰ ਖਿਚਾਓ ਭਾਜੀ ਉੱਥੇ ਕਿਹੜਾ ਨੈਨਕ ਸ਼ੋਰਾ ਨੇ ਕਰਾ ਮੈਂ ਕਰਾ ਲੈ ਕਰਾ ਉੱਥੇ ਕਿਹੜਾ ਨੱਕ ਮਰੋੜ ਕੇ ਵੇਖਣਾ ਵੀ ਬੰਦਾ ਸਹੀ ਵੀਰੇ ਕਾਪੀ ਕਰੀ ਹੈ ਕਾਕਾ ਕਿਤਨੀ ਕਰਨੀ ਹੈ ਵੀਰੇ ਇੱਕ ਇੱਕ ਕਾਪੀ ਕਰਨੀ ਹੈ ਦੀ ਆ ਤਸਵੀਰ ਦੀ ਆ ਚਾਰ ਤਸਵੀਰਾਂ ਦੀ ਚਾਰ ਕਰਵਾ ਲਓ ਆ ਚਾਰ ਚਾਰ ਬਣਾ ਦੇ ਇਹਦੀਆਂ ਚਾਰ ਬਣਾ ਦੇ ਭਾਈ ਤਸਵੀਰ ਕੀ ਕਾਪੀ ਕਰਨੀ ਉਹ ਬਾਈ ਸਾਨੂੰ ਜ਼ਰੂਰਤ ਇਹੀ ਹੈ ਦੇ ਬਣਾ ਤੂੰ ਵਿੱਚ ਬਣਾ ਜਲਦੀ ਇਹਨੂੰ ਕੋਈ ਕਲਰ ਕਾਪੀ ਹੋ ਜੇ ਤੇ ਉਹ ਕਰ ਦੇ ਕਲਰ ਕਾਪੀ ਹੋ ਜਣੀ ਵੀਰੇ ਜੀ ਕਲਰ ਕਾਪੀ ਜੋ 50 ਰੁਪਏ ਕੀ ਹੈ ਇੱਕ ਹਾਂਜੀ ਤੋਂ ਦੂਸਰੀ 10 ਰੁਪਏ ਕੀ ਆ ਦਸਾਂ ਵਾਲੀਆਂ ਤੂੰ ਬਣਾ ਦੇ ਪਤਾ ਨਹੀਂ ਆ ਬਣਾ ਤੇ ਸਹੀ ਜੀ ਬਣ ਗਈ ਤੂੰ 2 10 ਵਾਲੀਆਂ ਕਰਾ ਲਾ 2 50 ਵਾਲੀਆਂ ਕਰਾ ਲਓ ਵੀਰੇ ਪੈਸੇ ਇੰਨੇ ਨਹੀਂ ਹੈਗੇ ਮੇਰੇ ਕੋਲ 100 ਸੀਗਾ ਤੇ ਅੱਛਾ ਆ ਕਹਿ ਦੇ ਫਿਰ ਇਹਨੂੰ ਚਲੋ ਤੁਸੀਂ ਕਰਾਓ ਤੇ ਸਹੀ ਇਹਨੂੰ ਵੀ ਮੈਂ ਕਹਿ ਦਾਂ ਕਰਾਈ ਵੀਰੇ ਕਾਪੀ ਹੋ ਰਹੀ ਹੈ ਭਾਈ ਹੋ ਰਹੀ ਹੈ ਲਾ ਵੀਰੇ ਬੜੀ ਜ਼ਰੂਰੀ ਆ ਪੈਸੇ ਮਿਲਨੇ ਆ ਵੀਰੇ ਜਾ ਕੇ ਮੈਂ ਲੈਣੇ ਆ ਦੀ ਹੈ ਮੇਰੇ ਭਾਈ ਅਭੀ ਨਹੀਂ ਕਰਾਤੀ ਨਹੀਂ ਕਰਾਤੀ ਇਹ ਦੋ ਨਿਕਲ ਆਈਏ ਮਿਹਰਬਾਨੀ ਦੇ ਰਿਹਾ ਦੇ ਰਿਹਾ ਵੈਰੀ ਗੁੱਡ ਵੈਰੀ ਗੁੱਡ ਨਿਕਲੋ ਜਲਦੀ ਨਿਕਲੋ ਟਾਈਮ ਦੇ ਦਫ਼ਤਰ ਦਾ ਬੜੀ ਮਿਹਰਬਾਨੀ ਭਾਈ ਪੈਸੇ ਹਾਂਜੀ ਪੈਸੇ ਭਾਈ ਪੈਸੇ ਤਾਂ ਵੀਰੇ ਇਹਨੂੰ ਕਹੀ ਇਹਨੂੰ ਕਿੰਨਾ ਦੇਣੇ ਵੀਰੇ 50 ਰੁਪਏ ਮੰਗ ਰਿਹਾ
ਆਪਾਂ ਅੱਜ ਗੱਲ ਸੁਣੋ 50 ਰੁਪਏ ਤੁਹਾਨੂੰ ਦੇ ਜਾਂਦਾ ਵਾਪਸ ਤੁਸੀਂ ਨਾ ਦੇਖ ਵੀਰੇ ਬੜਾ ਚੰਗਾ ਬੰਦਾ ਵਾ ਪੈਸੇ ਲੈ ਕੇ ਦੇ ਰਿਹਾ ਵਾਪਸੀ ਤੇ ਆ ਕੇ ਦੇ ਬਾਤ ਕਰਵਾ ਰਹੇ ਬਈ ਜਾਣਦਾ ਮੈਂ ਭਾਜੀ ਮੈਂ ਬੋਲਣ ਡਿਆ ਮੈਂ ਆਪ ਕੌਣ ਹੈ ਭਾਈ ਮੈਂ ਭਾਜੀ ਆਪ ਜੀ ਮੈਂ ਦੇ ਦੇ 50 ਰੁਪਏ ਤੁਹਾਨੂੰ ਦੇ ਜਾਂਦਾ ਕੋਈ ਗੱਲ ਭਾਈ ਇਹਨੂੰ ਨੇ ਫੋਟੋ ਕਾਪੀ ਕਰਵਾਈ ਹੈ ਉਸਕੇ ਪੈਸੇ ਦੇ ਅਤੇ ਦੇ ਦਿੰਦੇ ਨੇ ਭਾਜੀ ਤੁਸੀਂ ਫੋਟੋਆਂ ਦੇ ਦੇ ਉਹਨਾਂ ਨੂੰ ਵੀਰੇ ਲੱਖਾਂ ਰੁਪਈਆ ਉਹਦੇ ਕੋਲ ਹੈ ਤੇ ਉਹ ਸਾਨੂੰ ਲੈ ਕੇ ਦੇ ਰਿਹਾ ਵੀਰੇ ਲੱਖੋਂ ਕਿਆ ਕਿਆ ਕਹਿ ਰਹੇ ਮੈਂ ਲੱਖ ਲੈਨੇ ਆਪਸੇ ਵਾਪਸੀ ਤੇ ਦੇ ਕਾਪੀ ਕੇ ਪੈਸੇ ਦੇ ਬਸ ਮੈਂ ਕਿਹਾ ਖਾਨ ਸਾਹਿਬ ਗੱਲ ਸੁਣੋ ਜੀ ਵੀਰੇ ਕੰਨ ਬਚਾ ਕੇ ਤੂੰ ਨਿਕਲਣ ਵਾਲੀ ਗੱਲ ਕਰੋ ਦੌੜ ਲਾ ਦਿਓ ਅੱਛਾ ਵੀਰੇ ਮੈਂ ਤੈਨੂੰ ਦੇਣਾ ਵਾਪਸੀ ਤੇ ਕਾਕਾ ਵਾਪਸੀ ਕਿਆ ਹੁੰਦਾ ਭਾਈ ਦੇ ਵੀਰੇ ਨੇ ਮੇਰਾ ਕਾਲਰ ਮਰੋੜਿਆ ਕਾਲਰ ਮਰੋੜਿਆ ਕਾਲਰ ਕਾਲੀ ਮਰੋੜਿਆ ਅੱਛਾ ਕਾਲਰ ਤਾਂ ਅਤਾਈਆ ਛੱਡ ਕੂੜਾ ਭਾਈ ਪੈਸੇ ਦੇ ਕੇ ਜਾਏ ਵੀਰੇ ਤੈਨੂੰ ਹੋ ਗਿਆ ਆ ਪਾਗਲ ਹੈ ਯਾਰ ਮੌਲਾ ਦੀ ਕਿਸਮਤ ਤੈਨੂੰ ਦੇ ਕੇ ਜਾਣੇ ਆ ਕਾਲਰ ਤਾਂ ਵੀਰੇ ਛੱਡ ਚੁੱਕੇ ਖਾਨ ਸਾਹਿਬ ਤੁਹਾਡੀ ਮੋਟਰਸਾਈਕਲ ਸਟਾਰਟ ਹੈ ਮੋਟਰਸਾਈਕਲ ਕਰਕੇ ਸਟਾਰਟ ਆ ਕਮੀਜ਼ ਦੇ ਬਟਨ ਬਟਨ ਖੋਲੋ ਬਟਨ ਬਟਨ ਬਹੁਤੀ ਗੱਲ ਕਮੀਜ਼ ਦੇ ਦਿਓ ਖਾਨ ਸਾਹਿਬ ਲਾ ਕੇ ਦੇ ਦਿਓ ਵੀਰੇ ਤੁਹਾਨੂੰ ਮੈਂ ਤੋਂ ਨਵਾਂ ਸੂਟ ਪਵਾ ਦੇਣਾ ਲਾ ਕੇ ਦਿਓ ਪਹਿਲਾਂ ਫੜ ਕਾਕਾ ਕਮੀਜ਼ ਰੱਖ ਲੈ ਮੇਰੀ ਵਾਪਸੀ ਤੇ ਤੁਹਾਡੇ ਕੋਲ ਲੈ ਲੈਂਦਾ ਵਾਪਸੀ ਤੇ ਕਮੀਜ਼ ਲੈ ਲਾਂਗਾ ਤੇਰੇ ਕੋਲੋਂ ਚਲੋ ਠੀਕ ਹੈ ਕੂੜਾ ਤਾਂ ਆਈਆ ਐਡਾ ਕੂੜ ਮੱਥੇ ਤੇ ਅੱਖਾਂ ਨਹੀਂ ਰੱਖੀ ਦੀਆਂ ਹੁੰਦੀਆਂ ਕੋਈ ਕਮੀਜ਼ ਨਾਲ ਗੱਲ ਕਰੀ ਦੀ ਹੁੰਦੀ 40 ਰੁਪਏ ਦੇ ਕੇ ਜਾਏਂਗੇ ਤਾਂ ਆਪਣੀ ਕਮੀਜ਼ ਲੈ ਜਾ ਕਾਕਾ ਮੈਨੂੰ ਬਨੈਨ ਵੀ ਜੱਚ ਰਹੀ ਹੈ ਇਹਨਾਂ ਨੂੰ ਗੱਲ ਕਰਨ ਦੀ ਕਮੀਜ਼ ਨਹੀਂ ਚਲੋ ਬਨੈਨ ਪਈ ਆ ਤੇ ਕਾਕਾ ਮੌਸਮ ਵੀ ਅੱਛਾ ਨਹੀਂ ਤਸਵੀਰਾਂ ਕੋਲ ਹੀ ਨੇ ਨਾ ਤਸਵੀਰਾਂ ਤਾਂ ਜੇਬ 'ਚ ਰਹਿ ਗਈਆਂ ਖਾਨ ਸਾਹਿਬ ਤਸਵੀਰਾਂ ਕਈ ਬਜ਼ੁਰਗ ਬੰਦਾ ਵਾ ਨਹੀਂ ਲੰਡੇ ਚੱਲਿਆ ਤੁਸੀਂ ਭਾਜੀ ਇਸ ਤਰ੍ਹਾਂ ਕਰੋ ਤਸਵੀਰ ਆ ਕੇ ਦੇਣਾ ਤੈਨੂੰ ਪੈਸੇ ਇਹਦੇ ਕੋਲੋਂ ਟੇਪ ਲਵੋ ਟੇਪ ਥੋੜੀ ਜਿਹੀ ਲੈ ਕੇ ਨਾ ਤਸਵੀਰ ਬਾਂਹ ਤੇ ਲਾ ਲਓ ਟੇਪ ਹੈਗੀ ਆ ਬਾਈ ਜੇਬ ਕੋਈ ਨੀ ਫਰੂਟ ਵਾਲੀ ਦੁਕਾਨ ਆ ਰਹੀ ਰੋਜ਼ਾ ਨਹੀਂ ਖੋਲਣਾ ਦਫ਼ਤਰ ਚ ਕੋਈ ਚੀਜ਼ ਹੱਥ ਚ ਹੋਵੇ ਨਾ ਤੇ ਅਗਲੇ ਜ਼ਿਆਦਾ ਇੱਜ਼ਤ ਸਮਝਦੇ ਮਾਣ ਕੇ ਜਾਣਾ ਵੀਰੇ ਕਹਿੰਦੇ ਸਮਝੀਦਾ ਹੁੰਦਾ ਤੁਸੀਂ ਖਾਨ ਸਾਹਿਬ ਇਸ ਤਰ੍ਹਾਂ ਕਰੋ ਕੇਲੇ ਲੈ ਲਓ ਦੋ ਦਰਜਨ ਚਾਰ ਚੋਂ ਤੇ ਮਤਲਬ ਕੋਈ ਤਸਵੀਰ ਤੋਂ ਤੁਸੀਂ ਟੇਪਾਂ ਲਵਾਈਆਂ ਤੇ ਕਹਿੰਦਾ ਮੈਨੂੰ ਪੈਸੇ ਦੇ ਉਹ ਤੁਸੀਂ ਉੱਥੇ ਮੇਰੀ ਗੱਲ ਕਰਾ ਦੇਣਾ ਮੈਂ ਉਹਨੂੰ ਆਪ ਕਰ ਦੇਣਾ ਠੀਕ ਆ ਗਿਆ ਉਹ ਕਾਕਾ ਹਾਂ ਅੰਬ ਆਏ ਦੇਖੋ ਦੁਸਹਿਰੀ ਆਈ ਅੰਬ ਲੈ ਲਓ 5 ਕਿਲੋ ਅੰਬ ਲੈ ਲਓ ਕੀ ਭਾਅ ਵੀਰੇ 100 ਰੁਪਏ ਕਿਲੋ ਭਾਅ ਭਾਈ ਕਿੰਨੇ ਲੈ ਲਾਂ ਵੀਰੇ 5 ਕਿਲੋ ਲੈ ਲਓ 5 ਕਿਲੋ ਵੀਰੇ 5 ਕਿਲੋ ਅੰਬ ਕੇਲੇ ਆਏ ਨੇ ਕੇਲੇ ਹੈ ਦਫ਼ਤਰ ਚ ਜਾਣਾ ਹੁੰਦਾ ਅਫਸਰ ਖੁਸ਼ ਹੁੰਦੇ ਸਮਝੀਦਾ ਹੁੰਦਾ ਖਾਨ ਸਾਹਿਬ ਤੁਸੀਂ 200 ਰੁਪਏ ਕਿਲੋ ਕੋਈ ਗੱਲ 50 ਰੁਪਏ ਕਿਲੋ ਹੋਵੇ ਇਹ ਕਿਹੜੀ ਗੱਲ ਉੱਤੋਂ ਪੈਸੇ ਜਦੋਂ ਆਉਣੇ ਆ ਤੈਨੂੰ ਲੱਗ ਪਤਾ ਜਾਣਾ ਵਾ ਤੋਲ ਤੋਲ ਆਲੂ ਬੁਖਾਰਾ ਲੈ ਲੋ ਨਾ ਆਲੂ ਬੁਖਾਰਾ ਬੁਖਾਰ ਹੋਇਆ ਉੱਥੇ ਕਿਤੇ ਖਾਨ ਸਾਹਿਬ ਲੈ ਲਓ ਜ਼ਰੂਰੀ ਹੁੰਦਾ ਹੈ ਜ਼ਰੂਰੀ ਹੁੰਦਾ ਤਾਂ ਅਫਸਰਾਂ ਨੂੰ ਤਾਂ ਪਤਾ ਗੱਲ ਠੰਡਾ ਕਰ ਲਾ ਮੰਮੀ ਖਾਂਦਾ ਜਾਣਾ ਰਾਜ ਤੁਸੀਂ ਵੀ ਨਾਲ ਖਾਂਦੇ ਜਾਣਾ ਇੱਕ ਦੋ ਦਾ ਆਪਣੇ ਲਈ ਮੈਂ ਕਿੰਨਾ ਲੈ ਲਾ ਆਪਣੇ ਲਈ ਸਿਰ ਪਾਈ ਪਾਈ ਆ ਕੇ ਲੈ ਲਓ ਕਿੰਨਾ ਕਰਨਾ ਜੀ ਆਲੂ ਡੇਢ ਪਾ ਕਰ ਲਾ ਵੀਰੇ ਨਹੀਂ ਪਾਈ ਆਲੂ ਬੁਖਾਰਾ ਕਿੰਨਾ ਕਰਨਾ ਪਾਈ ਆ ਭਾਜੀ 2 ਕਿਲੋ ਲੈ ਦਾ ਤੇ ਪਾਈਆ ਲੈ ਦਾ ਕਰਾਓ ਵੀਰੇ ਪਾਈਆ ਜਲਦੀ ਕਰੋ ਜਲਦੀ ਜਲਦੀ ਖਾਨ ਸਾਹਿਬ ਦਫ਼ਤਰ ਬੰਦ ਹੋ ਜਾਣਾ ਜੇ ਲਓ ਜੀ ਪਾਈਆ ਇਹ ਲੈ ਲਓ ਤੇ 2-5 ਕਿਲੋ ਅੰਬ ਹੋ ਗਏ ਤੇ 2 ਦਰਜਨ ਤੁਹਾਡੇ ਵੀਰੇ ਪਾਈਆ ਠੰਡੇ ਕਰ ਦੇ
बर्फ वाला ठंडा पानी टैंकी तो भर ली यार राह चो खान साहब जल्दी करो कर लेना भाई जाने पैर लगी हुंदी है इनां नूं तुसीं जाके घर जाके चल ठीक है भाई किन्ने पैसे बणेंगे भाई ए 500 रुपए दा वादा हो गया जी ते 260 रुपए दे 760 ते 200 रुपए दा आलू बुखारा 1000 हो गया नहीं जी भाई ये 1100 ते 60 रुपए 1160 भाई इनूं कही की कमा पैसे आ जाने क्यों घबरा रहे हो तुम पाजी दे दें ने किन्ने बने 1160 रुपए 1160 बने ठीक है पाजी पाजी तानु मिल जाने ने पैसे दे दें बीरे कूड़ा दियो पाजी बीरे करी गल फोन है ना ते कान ना लाओ जरा गल कर बीरे हेलो अस्सलाम वालेकुम जी वालेकुम अस्सलाम जी पाजी मैं सुखावर नाज बोल रहे हैं ते भाई नाल असि जरा मजा ले रहे हैं तुसी ना फ्रूट इन्हां नु दे दियो ते पैसे मैं तानु पहुंचा देना नगद मिलन टांगले भी छापर टांगले नहीं खड़ता चलो चलो फ्रूट सुन के तेरा भी दिल घबरा रहा मैं अगे टोरो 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 अगे पाजी कढ़ाई गोश्त वाली दुकान आएगी कढ़ाई बनाता चिकन बनवा लिए चिकन बना लो चिकन मेरे लो जो मर्जी हिरन बनवा ला पैसे तू ही देने मटन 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 आवाज तेरी चलती है मटन बनवा लो काका वीरे 2 किलो मटन बना दे जी 2 किलो मटन वीरे 2 किलो मटन ले लो करावा गल तेरी ले लो जनाब वीरे इसनु मैं स्टार्ट च करा दवा बाद च कर नहीं कोई नहीं तुसी इजी बनवाओ मैं कहना पहले गल करवा लवा तुसी पाजी पहले सामान ले लो ना पैसे किन्ने पैसे बन देने बाद भाई अपने दोस्त है भाई 2 किलो बाटी बना दियो जी ते नाल रायता सलाद लेना वीरे हां बिल्कुल जरूरी रायता सलाद अफसर तुहानू पता खुश होके खांदे हुंदे चलो पर्ची लिख दित्ती तो उत्थों बाहरों लै लो अच्छा ठीक मैं ले लैना भाई चलो ठीक है पाजी किन्ने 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 पैसे बने पैसे भाई हाजिर हो ਕਿੰਨਾ ਬਣਿਆ ਬਿੱਲ ਕਿੰਨਾ ਜੀ ਵੈਸੇ 4700 ਰੁਪਏ ਜੀ ਠੀਕ ਹੈ 4700 ਕੀ ਬਿੱਲ ਤੁਸੀਂ 4700 ਵੀਰੇ ਕੇ ਫਰਨੀਚਰ ਵਾਲੀ ਦੁਕਾਨ ਹੈ ਤੇ ਰੋਕਣਾ ਤੇ ਨਹੀਂ ਥੋੜਾ ਜਿਹਾ ਅੱਗੇ ਰੋਕਣਾ ਵੀਰੇ ਬੈੱਡ ਬੜੇ ਸੋਹਣੇ ਬੜੇ ਆਲਾ ਲੱਗ ਰਹੇ ਨਹੀਂ ਨਹੀਂ ਅੱਗੇ ਭਾਜੀ ਐਲਸੀਡੀ ਦੀ ਦੁਕਾਨ ਹੈਗੀ ਜਿਹੜੇ ਕਿਸਤਾਂ ਦੇ ਬਿੱਲ ਉਹਨਾਂ ਕੋ ਰੋਕੋ ਜੀ ਵੀਰੇ ਕਿੱਥੇ ਹੇਜ ਕਿੰਨਾ ਹੋ ਰਿਹਾ ਯਾਰ ਸਮਝੀਦਾ ਬਾਬਾ ਖਾਨ ਸਾਹਿਬ ਅਫਸਰਾਂ ਨੂੰ ਕੁਝ ਕਰਨਾ ਬਈ ਕੁਝ ਜ਼ਿਆਦਾ ਕੁਝ ਹੋ ਰਿਹਾ ਅਫਸਰ ਹੋਣ ਦੇਣਾ ਯਾਰ ਜਿੰਨੇ ਹੁੰਦੇ ਤੁਸੀਂ ਐਲਸੀਡੀ ਤੇ ਰੋਕੋ ਆ ਰਿਹਾ ਬਈ ਆ ਰਿਹਾ ਕਿ ਐਲਸੀਡੀ ਵਾਲੀ ਦੁਕਾਨ ਤਾਂ ਬੜੀਆਂ ਆ ਲੱਗਣੀਆਂ ਤਾਂ ਇੱਥੇ ਤੁਸੀਂ ਰੋਕੋ ਵੀਰੇ ਇੱਥੋਂ ਇੱਕ ਮੈਨੂੰ ਵੀ ਲੈ ਦੇ ਵੀਰੇ ਤੁਹਾਨੂੰ ਵੀ ਲੈ ਤਾਂ ਦੇ ਹੀ ਦੇਣੇ ਤੇ ਭਾਜੀ ਇਹ ਪੈਸੇ ਤੁਸੀਂ ਦੇਣੇ ਨੇ ਤੁਸੀਂ ਗੱਲ ਕਰਾਓ ਜਰਾ ਉੱਥੇ ਅਸਲਾਮ ਅਲੈਕਮ ਜੀ ਵਾਲੇਕਮ ਸਲਾਮ ਜੀ ਵੀਰੇ ਕੀ ਹਾਲ ਆ ਆ ਸਭ ਤੋਂ ਵੱਡੀ ਆ ਜਿਹੜੀ ਆ ਲੱਗੀ ਹੋਈ ਹੈ ਸਕਰੀਨ ਇਹ ਵੀਰੇ ਕਿੰਨੇ ਦੀ ਨਹੀਂ ਇਹ ਨਹੀਂ ਭਾਜੀ ਤੁਸੀਂ 32 ਇੰਚ ਦੀ ਲੈਣੀ ਹੈ ਐਲਸੀਡੀ 32 ਦੀ ਨਹੀਂ ਮਿਲਦੀ 47 ਦੀ ਉਹ ਵੇਖ ਲਓ ਜਿਹੜੀ ਦਰਮਿਆਨੀ ਜਿਹੀ ਬੇਟਾ 47 ਉਮਰ ਦੀ ਹੈ ਕੋਈ ਐਲਸੀਡੀ ਨਹੀਂ ਜੀ 47 ਇੰਚ ਦੀ ਹੈ 47 ਉਮਰ ਦੀ ਉਹੀ ਹੋਈ ਹੋਈ ਬਈ ਵੀਰ ਮੈਂ ਤਾਂ ਕਦੀ ਲੈ ਨਹੀਂ ਓਕੇ ਕਰਾ ਲਓ Samsung ਦੀ ਵੀਰੇ ਕਰਨੀ ਓਕੇ ਓਕੇ ਸਰ ਓਕੇ ਜੀ ਓਕੇ ਵਧੀਆ ਰੰਗ ਆਣੇ ਚਾਹੀਦੇ ਆ ਕਢਾਓ ਬਾਹਰ ਕਢਾਓ ਜਲਦੀ ਕਰੋ ਜੀ ਅੱਦੇ ਦੇ ਆ ਬਿੱਲ ਬਣਾ ਦੇ ਕਿੰਨੇ ਪੈਸੇ ਦੇ ਪੈਸੇ ਤਾਂ ਜੀ 52000 ਰੁਪਏ ਆ
ਕਿੰਨਾ ਜੀ 52000 ਰੁਪਿਆ ਵੀਰੇ 52 ਕਹਿ ਰਿਹਾ ਆ ਤੇ ਓਕੇ ਕਰਾ ਲਓ ਨਾ ਭਾਜੀ ਗੱਲ ਸੁਣੋ ਥੋੜਾ ਜਿਹਾ ਰਾਇਤ ਕਰ ਲਓ 52 ਜ਼ਿਆਦਾ ਹੈਗਾ ਤੁਹਾਨੂੰ ਪਤਾ ਕਿ ਉਹ ਜ਼ਰੂਰੀ ਚਾਹੀਦੀ ਸਰਕਾਰੀ ਬੰਦਿਆਂ ਤੱਕ ਪਹੁੰਚਾਉਣੀ ਹੁੰਦੀ ਹੈ ਤੁਹਾਨੂੰ ਉਹਨੂੰ 45000 ਰੁਪਿਆ ਅਸੀਂ ਓਕੇ ਕਰਵਾ ਦੇਵਾਂਗੇ ਚਲੋ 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 ਠੀਕ ਆ ਬਿੱਲ ਬਣਾ ਦਿਓ ਤਾਂ ਪੈਕ ਕਰਾ ਦਿਓ ਬਿੱਲ ਬਣਾ ਕੇ ਤੇ ਇਹਨਾਂ ਨੂੰ ਦੇ ਦਿਓ ਜ਼ਰਾ ਤੇ ਰਿਕਸ਼ਾ ਲੈ ਲੋ ਜਾਂ ਗੱਡੀ ਲੈ ਲੋ ਉਹਦੇ ਵਿੱਚ ਬਹਿ ਜਾਓ ਨਾਲ ਠੀਕ ਹੈ ਮੈਂ ਸਮਾਨ ਲੈ ਲਿਆ ਆ ਜਾਓ ਆ ਦੇਣਾ ਬਈ ਕਿੰਨੇ ਬਣ ਗਏ ਜੀ ਤੁਹਾਡਾ ਬਿੱਲ 45000 45000 ਚਲੋ ਜੀ ਠੀਕ ਹੋ ਗਿਆ 4700 45000 ਹੈ 50000 ਤੇ 55000 ਚਲੋ ਜੀ ਠੀਕ ਹੈ ਪਹੁੰਚੋ ਤੁਸੀਂ ਦਫ਼ਤਰ ਪਹੁੰਚੋ ਹੁਣ ਠੀਕ ਹੈ ਮੈਂ ਨਿਕਲਿਆ ਜੀ ਇਹਦੇ ਨਾਲ ਹੀ ਹੈ ਦਫ਼ਤਰ ਬਿਲਕੁਲ ਤੁਸੀਂ ਸੱਜੇ ਹੱਥ ਮੁੜੋਗੇ ਨਾ ਤੇ ਅੰਦਰ ਵੱਡਾ ਜਿਹਾ ਗੇਟ ਆਏਗਾ ਨੀਲੇ ਰੰਗ ਦਾ ਮੈਂ ਜਾ ਰਿਹਾ ਠੀਕ ਹੈ ਤੇ ਆ ਗਿਆ ਸਾਹਮਣੇ ਗੇਟ ਆ ਗਿਆ ਵੀਰੇ ਠੀਕ ਆ ਗਿਆ ਨਾ ਅੰਦਰ ਗੱਡੀ ਲੈ ਜਾਓ ਅੰਦਰ ਲੈ ਜਾਓ ਗੱਡੀ ਤੁਸੀਂ ਕਹਿਣਾ ਜੀ ਆਰਫ ਸਾਹਿਬ ਨੂੰ ਮਿਲਣਾ ਅੱਛਾ ਜੀ ਆ ਗਿਆ ਅੰਦਰ ਆ ਗਿਆ ਅੰਦਰ ਆ ਜਾਓ ਆਰਫ ਸਾਹਿਬ ਦੇ ਕੋਲ ਆਰਫ ਸਾਹਿਬ ਨੂੰ ਬਈ ਆਰਫ ਸਾਹਿਬ ਨੂੰ ਮਿਲਣਾ ਵੀਰੇ ਅੱਛਾ ਅੰਦਰ ਹੀ ਹੈ ਹਾਂ ਵੀਰੇ ਕਹਿੰਦੇ ਅੰਦਰ ਹੀ ਹੈ ਗੱਡੀ ਲੈ ਜਾਓ ਅੰਦਰ ਲੈ ਜਾਓ ਮੈਂ ਲੈ ਗਿਆ ਅੰਦਰ ਪਹੁੰਚੋ ਤੁਸੀਂ ਆ ਗਿਆ ਆਰਫ ਸਾਹਿਬ ਬੈਠੇ ਨੇ ਵੀਰੇ ਬਈ ਮੈਂ ਬਰਾਂਡੇ 'ਚ ਫਿਰ ਰਿਹਾ ਹਾਂ ਆਰਫ ਸਾਹਿਬ ਨਾਲ ਗੱਲ ਕਰਾ ਦਿਓ ਮੇਰੇ 'ਚ ਸਲਾਮ ਅਲੈਕੁਮ ਜੀ ਵੀਰੇ ਆਸਫ ਕਿਹਨਾਂ ਨਾ ਆਰਫ ਸਾਹਿਬ ਵੀਰੇ ਮਿਲਣਾ ਸੀਗਾ ਜੀ ਆਰਫ ਸਾਹਿਬ ਮੈਂ ਵੀਰੇ ਗੱਲ ਕਰਨਾ ਅਸਲਾਮ ਅਲੈਕੁਮ ਜੀ ਵਾਲਿਕੁਮ ਅਸਲਾਮ ਆਰਫ ਭਾਈ ਕੀ ਹਾਲ ਹੈ ਸਖਾਵਤ ਬੋਲ ਰਹੇ ਹੋ ਜੀ ਅੱਲਾ ਦਾ ਸ਼ੁਕਰ ਸਰ ਤੁਸੀਂ ਫੰਡ ਆਇਆ ਸੀ ਨਾ ਆਰਟਿਸਟਾਂ ਵਾਸਤੇ ਜੀ ਜੀ ਤੇ ਇਹ ਭਾਈ ਨੇ ਢੋਲਕੀ ਵਜਾਉਂਦੇ ਨੇ ਬਹੁਤ ਅੱਛੇ ਇਹਨਾਂ ਕੋਲ ਫਾਰਮਾਂ ਤੇ ਸਾਈਨ ਕਰਾ ਲਓ ਜੀ ਜੀ ਠੀਕ ਹੈ ਜੀ ਦਿਓ ਫਾਰਮ ਦਿਓ ਫੌਰਨ ਸਾਈਨ ਕਰਾਓ ਫਾਰਮ ਦਿਓ ਜੀ ਆਪਣੇ ਤੁਸੀਂ ਦਿਓ ਜੀ ਕੱਢ ਕੇ ਤਸਵੀਰਾਂ ਦੇ ਦਿਓ ਖਾਸਰ ਤੁਸੀਂ ਜੀ ਤਸਵੀਰ ਵੀ ਲੈ ਇੱਕ ਇੱਕ ਦੇ ਦਿਓ ਕੋਈ ਗੱਲ ਨਹੀਂ ਨਾਲ ਭਾਜੀ ਫੋਟੋ ਕਾਪੀਆਂ ਹੈਗੀਆਂ ਰਜਿਸਟਰ ਕਰਕੇ ਇਹਨਾਂ ਕੋਲ ਸਾਈਨ ਕਰਾ ਲਓ ਫਾਰਮ ਜੀ ਮੈਂ ਕਰਵਾ ਲਿਆ ਉਹ ਜਿਹੜੇ ਹੁੰਦੇ ਨਾ ਵਸੂਲੀ ਪਾਈ 50000 ਰੁਪਏ ਉਹ ਤੁਸੀਂ ਇਹਨਾਂ ਦੇ ਸਾਈਨ ਕਰਾ ਲਓ ਜੀ ਜੀ ਕਰਵਾ ਲਿਆ ਜੀ ਸਾਰੇ ਕਰਵਾ ਲੈਣੇ ਹੋਰ ਸੁਣਾਓ ਠੀਕ ਫਾਰਮ ਜਮਾ ਕਰਾਤੇ ਨੇ ਜੀ ਓਕੇ ਹੋ ਗਿਆ ਪੈਸੇ ਦੇ ਦਿਓ ਵੀਰੇ ਨਹੀਂ ਆਓ ਖਾਨ ਸਾਹਿਬ ਤੁਸੀਂ ਬਾਹਰ ਆਓ ਮੈਂ ਦੱਸ ਲੈ ਵੀਰੇ ਪੈਸੇ ਤਾਂ ਲੈ ਲੈਣ ਦੇ ਉਹ ਮੈਂ ਦੱਸ ਦਿੱਤਾ ਉਹਨਾਂ ਨੂੰ ਤੁਸੀਂ ਬਾਹਰ ਵੀਰੇ ਪੈਸੇ ਤਾਂ ਲੈ ਲੈਣ ਦੇ ਹੋਗੀ ਗੱਲ ਤੁਸੀਂ ਬਾਹਰ ਆਓ ਮੈਂ 50000 ਤੇ ਸਾਈਨ ਹੈ ਨਾ ਭਾਜੀ ਦਫ਼ਤਰ ਨੂੰ ਦੱਸ ਦਿਓ ਸਮਾਨ ਮੈਂ ਦੱਸ ਦਿੰਦਾ ਮੈਂ ਕਿਹਾ ਭਾਈ ਆਰਫ ਬਈ ਆ ਸਾਰਾ ਸਮਾਨ ਤੁਹਾਡਾ ਵਾ ਇਹ ਲੈ ਲਵੋ ਜੀ ਆਰਫ ਭਾਈ ਇਹ ਸਮਾਨ ਜਿਹੜਾ ਓਕੇ ਕਰ ਲੋ ਇਹ ਬੰਦਾ ਗਿਫਟ ਲੈ ਕੇ ਆਇਆ ਤੁਹਾਡੇ ਵਾਸਤੇ ਤੇ ਹੁਣ ਫਿਰ ਬੰਦਾ ਮੋੜ ਨਹੀਂ ਸਕਦਾ ਜੀ ਮਿਹਰਬਾਨੀ ਸਰ ਸ਼ੁਕਰੀਆ ਠੀਕ ਹੈ ਨਾ ਤੇ ਆ ਜਾਓ ਭਾਜੀ ਤੁਸੀਂ ਬਾਹਰ ਤੁਹਾਡੀ ਮੁਹੱਬਤ ਹੈ ਸਰ ਖਾਨ ਸਾਹਿਬ ਆ ਜਾਓ ਤੁਸੀਂ ਬਾਹਰ ਮੈਂ ਆ ਗਿਆ ਵੀਰੇ ਆ ਗਿਆ ਗੇਟ ਨੂੰ ਤਾਲਾ ਲਵਾ ਲਓ ਭਾਜੀ ਹਾਂਜੀ ਮਨ ਮਤਲਬ ਕਿ ਹੋਰ ਨਾ ਆ ਜਾਓ ਤੁਸੀਂ ਨਿਕਲੋ ਉਥੋਂ ਵੀਰੇ ਪੈਸੇ ਕਿੱਥੋਂ ਮਿਲਣੇ ਸਰ ਆ ਇਥੋਂ ਰਿਕਸ਼ੇ 'ਚ ਬੈਠੋ ਨਾ ਅੱਛਾ ਜੀ ਅੱਛਾ ਹਾਂ ਉਹ ਕਾਕਾ ਟੁੱਡੀ ਵਾਲਾ ਜਾ ਨਹੀਂ ਜਿੱਥੇ ਮੋਟਰਸਾਈਕਲ ਖੜੀ ਕੀਤੀ ਆਪਣੀ ਉੱਥੇ ਜਾਓ ਤੁਸੀਂ ਐਲਸੀਡੀ ਵਾਲੀ ਦੁਕਾਨ ਤੇ ਆ ਆਓ ਹਾਂ ਠੀਕ ਹੈ ਉਥੋਂ ਮੋਟਰਸਾਈਕਲ ਲਵੋ ਆ ਗਿਆ ਤੇ ਆਰਾਮ ਨਾਲ ਘਰ ਨੂੰ ਨਿਕਲ ਜਾਓ ਤੇ ਵੀਰੇ ਪੈਸੇ ਜਿਹੜੇ ਭਾਜੀ ਤੁਸੀਂ 50 ਲੈਣਾ ਸੀ ਉਹ ਤੁਹਾਡੇ ਪੂਰੇ ਹੋ ਗਏ 47000 ਦੇ ਐਲਸੀਡੀ 45000 ਦੇ 47 ਰੁਪਏ ਰੋਟੀ ਦਾ ਤੇ ਨਾਲ ਫਰੂਟ ਦੇ ਪੈਸੇ ਨੇ ਤੇ 50 ਰੁਪਏ ਜਿਹੜੇ 100 ਰੁਪਏ ਫੋਟੋਗ੍ਰਾਫਰ ਦਾ ਵਾਧਾ ਉਹ ਤੁਸੀਂ ਆਪ ਹੀ ਦੇਣਾ ਤੇ ਪੈਸੇ ਤੁਸੀਂ ਵਸੂਲ ਪਾ ਲੈਣੇ ਸਾਈਨ ਵੀ ਹੋ ਗਏ ਨੇ ਤੁਹਾਡੇ ਫਿੱਟੇ ਮੂੰਹ ਵੀ ਮਰੇ ਮੈਂ ਸਾਰਾ ਸਮਾਨ ਮੇਰਾ ਕੀ ਲੱਗਦਾ ਉਹ ਇੰਨਾ ਸਮਾਨ ਉਹਦੇ ਨਹੀਂ ਤੁਸੀਂ ਖਰੀਦਿਆ ਉਹ ਤੋਂ ਸਮਾਨ ਪਹੁੰਚਾਉਣਾ ਅਫਸਰਾਂ ਨੂੰ ਤੁਸੀਂ ਮੈਂ ਕਦੇ ਖਰੀਦਿਆ ਸਮਾਨ ਤੁਸੀਂ ਆਪ ਜ਼ਿੰਮੇਵਾਰੀ ਲਈ ਕਿ ਮੈਂ ਚਲੋ ਖੁਸ਼ ਕਰਾਂਗਾ ਜੀ ਗਿਫਟ ਕੋ ਦੇ ਦਿਆਂਗਾ ਉਹਨਾਂ ਨੂੰ ਤੇ ਚਲੋ ਰਾਜ਼ੀ ਹੋ ਜਾਣਾ ਵੀ ਮੈਂ ਕਦੋਂ ਗਿਫਟ ਦੇਣੇ ਤੂੰ 50000 ਤੁਹਾਨੂੰ ਪਾਇਆ ਗਿਆ ਤੁਸੀਂ ਸਾਈਨ ਉੱਤੇ ਕਰ ਦਿੱਤੇ ਨੇ ਤੁਹਾਡੇ ਪਾਸ ਨਹੀਂ ਆਇਆ ਵੀਰੇ 50000 ਉਹ ਸਾਰੇ ਆ ਗਏ ਨੇ ਮੇਰੇ ਸਾਹਮਣੇ ਨਹੀਂ ਆਇਆ ਮੈਨੂੰ ਤੇਰੇ ਉਹਨੇ ਬੰਦੇ ਨੇ ਸਾਈਨ ਕੀਤੇ ਤੁਹਾਡੇ ਕਿਉਂ ਨਹੀਂ ਪਹੁੰਚੇ ਹਾਏ ਹਾਏ ਫਿੱਟੇ ਮੂੰਹ ਬਈ ਆ ਤਾਈਆ ਕੂੜਾ ਫਿੱਟੇ ਮੂੰਹ ਕਾਦਾ ਇੰਨਾ ਸਮਾਨ ਸਾਰਾ ਮੁੰਡਾ ਉੱਥੇ ਦਵਾ ਦਿੱਤਾ ਤੇ ਸਮਾਨ ਉਹਨਾਂ ਨੂੰ ਦੇਣਾ ਸੀ ਉਹਨਾਂ ਵਾਸਤੇ ਖਰੀਦਣ ਦੇ ਵੀਰੇ ਤੂੰ ਕਿਹਾ ਸੀ ਦੇ ਸਮਾਨ ਤੇ ਮੈਂ ਇਸ ਲਈ ਕਿਹਾ ਸੀ ਨਾ ਕਿ ਤੁਹਾਨੂੰ ਉੱਥੇ ਦੇਵੋਗੇ ਤੁਹਾਡੀ ਇੱਜ਼ਤ ਹੋਏਗੀ ਤੁਹਾਨੂੰ ਮਿਲਿਆ ਨਹੀਂ ਬੰਦਾ ਇੱਜ਼ਤ ਨਹੀਂ ਕੀਤੀ ਉਹ ਇੱਜ਼ਤ ਕੀਤੀ ਹੈ ਤੇ ਪੈਸੇ ਤਾਂ ਦਿੱਤੇ ਨਹੀਂਗੇ ਪੈਸੇ ਹੈ ਤੁਹਾਡੇ ਜਿਹੜੇ ਸਮਾਨ ਖਰੀਦਿਆ ਪੈਸੇ ਉਧਰ ਨਹੀਂ ਦੇਣੇ ਸਾਰੇ ਫਿਰ ਉਹ ਚੰਗਾ ਸੀ ਨਾ ਸਾਰਾ ਸਮਾਨ ਲੈ ਕੇ ਮੈਂ ਦੌੜ ਜਾਂਦੇ ਸਮਾਨ ਤੇ ਫਿਰ ਅਗਲੇ ਨੇ ਆਪਾਂ ਉੱਥੋਂ ਦੁਕਾਨ ਤੋਂ ਨਹੀਂ ਸੀ ਤੁਹਾਨੂੰ ਨਿਕਲਦਾ ਕਰਾਉਂਦਾ ਫਿਰਦਾ ਤੂੰ ਮੇਰੇ ਤੇ ਚੋਰੀਆਂ ਦੇ ਪਰਚੇ ਚੋਰੀਆਂ ਦੇ ਪਰਚੇ ਖਾਨ ਸਾਹਿਬ ਪੈਸੇ ਤੁਹਾਡੇ ਪੂਰੇ ਹੋ ਗਏ ਨਾ ਅੱਲਾ ਮਾਫੀ ਦੇਵੇ ਬਸ ਤੂੰ ਇਸ ਤਰ੍ਹਾਂ ਦੇ ਰਿਹਾ ਸੀਗਾ ਜੀ ਮੈਂ ਬਹੁਤ ਪੈਸੇ ਤੂੰ ਤੇਰੇ ਕੋਲ ਆ ਜੀ ਮੈਂ ਖਾਨ ਸਾਹਿਬ ਤੁਹਾਡੇ ਪੈਸੇ ਪੂਰੇ ਹੋ ਗਏ ਕਿਹੜੇ ਪੈਸੇ ਮੈਨੂੰ ਨਹੀਂ ਚਾਹੀਦੇ ਪੈਸੇ ਤਸਵੀਰਾਂ ਵਾਲੇ ਕੋਲ ਆਪਣੀ ਕਮੀਜ਼ ਲੈ ਲੈਣਾ ਆਪਣੀ ਕਮੀਜ਼ ਲੈ ਲਓ ਤਸਵੀਰਾਂ ਵਾਲੇ ਕੋਲ ਕਮੀਜ਼ ਵੀ ਗਵਾਈ ਹੈ ਮੇਰੀ ਘਰੋਂ ਕਮੀਜ਼ ਗਵਾਈ ਤੇ ਆਲੂ ਬੁਖਾਰੇ ਤੇ ਦੋ ਦਿਨ ਖਾਧੇ ਨਾ ਤੁਸੀਂ
तेल भी लगा मेरा आलू बुखारा तो एक नहीं खादा मैं अब तो जेड़े तुसी पाइया लैदा करवाए सी ठंडे ही होए उथे ही पए हो उथे छट आए सी जिथे मेरी मोटरसाइकिल है उथे ही पए हो अच्छा नाल नहीं लेंदे तुसी पांच आलू बुखारे सीगे ते ते खान साहब 50 रुपए दे 50,000 च ते तुहाडे ल पैसे वध गए उहनां दा की करना बेटे मुए ते बिल भी मेरे ते चढ़िया पिया घर दा ते राशन भी नहीं हैगा ते केड़ा एडा लम्मा सफर कराया मिट्टी कटा भी पिया मेरे सिर ते घरों कमीज गवाई ते बाहरों मिट्टी कटा जितों भी तुहाडा नंबर मिलिया मिल गया 50,000 वसूल पा लिया ते हुण तुहाडी बड़ी मेहरबानी है हुण तुसीं जो मर्जी करो तां हुकूमत नूं नहीं मिलिया वीरे जा कह दे हुकूमत नूं किवें कह देवां तुहाडे सैन दफ्तर च मौजूद ने आरफ साहब को करके नहीं आए मैं गलत कीते आ किवें गलत कीते असल तां मैं कीता ही नहीं क्यों क्यों वजह मैनूं कहड़ा पैसे मिले तो शनाख्ती कार्ड दी जिहड़ी फोटो कापी सी उत्ते असल सैन मैं कन्न नजर ही नहीं आया तू कहड़ा देख रहे एक कन्न मैं लकाया होया सीगा ਅਸੀਂ ਵੀ ਵਿੱਚ ਦਾ ਰੱਖੇ ਹੋਏ ਆਪਣੇ ਖਾਨ ਸਾਹਿਬ ਬਹੁਤ ਮਿਹਰਬਾਨੀ ਖਾਨ ਸਾਹਿਬ ਮਾਫੀ ਚਾਹੁੰਦੇ ਤੁਹਾਨੂੰ ਵੀ 4-5 ਮੈਂ ਵਿੱਚ ਸੁੱਟੇ ਆ 2 ਕਿਲੋ ਚ ਸਮਾਨ ਤੁਸੀਂ ਲਿਆ ਨਾ ਜਿੱਥੋਂ ਜਿੱਥੋਂ ਲਿਆ ਉਹਨਾਂ ਨਾਲ ਸਾਡੀ ਪਹਿਲੇ ਗੱਲ ਹੋਈ ਸੀ ਤੁਸੀਂ ਇਹ ਸਮਾਨ ਉੱਤੇ ਉੱਤੇ ਪਹੁੰਚਾ ਕੇ ਤੇ ਆਰਫ ਸਾਹਿਬ ਨੂੰ ਦੁਬਾਰਾ ਆ ਕੇ ਮਿਲੋ ਤੁਸੀਂ ਸਾਈਨ ਕੀਤੇ ਨੇ ਜਿਹੜੇ ਉਹ 50,000 ਰੁਪਏ ਤੁਹਾਨੂੰ ਲਾਜ਼ਮੀ ਮਿਲ ਜਾਏਗਾ ਉਹ ਪੈਸੇ ਤੁਹਾਨੂੰ ਮਿਲ ਜਾਣਗੇ ਜਨਾਬ ਇੱਕ 2 ਦਿਨ ਲੱਗਣਗੇ ਤੇ ਪੈਸੇ ਤੁਹਾਡੇ ਘਰ ਪਹੁੰਚ ਜਾਣਗੇ ਤੁਹਾਡੀ ਸ਼ਨਾਖਤੀ ਕਾਰਡ ਦੀ ਕਾਪੀ ਫੋਟੋ ਸਾਰਾ ਕੁਝ ਉੱਥੇ ਤੱਕ ਪਹੁੰਚ ਗਿਆ ਤੇ ਮੈਂ ਸਖਾਵਤ ਨਾਜ਼ ਅਫੀਸ਼ੀਅਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਐਵੇਂ ਤੁਹਾਡੇ ਨਾਲ ਛੋਟਾ ਜਿਹਾ ਸ਼ੁਗਲ ਕਰਨ ਵਾਸਤੇ ਤੁਹਾਨੂੰ ਇੰਨਾ ਖਪਾਇਆ ਬਾਕੀ ਜਿਹੜੇ ਫੰਡ ਆਇਆ ਇਹ ਹਰ ਫਨਕਾਰ ਨੂੰ ਮਿਲ ਰਿਹਾ ਤੇ ਤੁਹਾਨੂੰ ਵੀ ਜ਼ਰੂਰ ਮਿਲੇਗਾ ਸਖਾਵਤ ਵੀਰੇ ਉਹ ਡਰਾਮੇ ਵਾਲਾ ਹਾਂਜੀ ਹੋਈ ਵਾਹ ਵੀਰੇ ਕੈਸਾ ਸ਼ੋਗਾ ਬੱਚਾ ਹੈ ਕਿ ਕੈਸਾ ਚੇਜ਼ਾ ਲਿਆ ਮੇਰਾ ਤੂੰ ਐਵੇਂ ਜਿਹੜਾ ਮੈਂ ਕਿਹਾ ਖਾਨ ਸਾਹਿਬ ਘਰ ਸੁੱਤੇ ਪਏ ਨੇ ਥੋੜਾ ਜਿਹਾ ਬਾਹਰ ਫਰਾਓ ਨਿਕਲੋ ਫਿਰੋ ਟੁਰੋ ਜ਼ਰਾ ਪਤਾ ਲੱਗੇ ਦੁਨੀਆ ਕਿੱਥੇ ਕਿੱਥੇ ਵਸਾ ਰਹੀ ਤੇਰੀ ਜੀ ਹੁੰਦਾ ਬਹੁਤ ਮਿਹਰਬਾਨੀ ਥੈਂਕ ਯੂ ਬਹੁਤ ਅੱਛਾ ਫਨਕਾਰ ਆ ਵੀਰੇ ਤੂੰ ਬੜੀ ਮਿਹਰਬਾਨੀ ਤੁਸੀਂ ਨਾ ਆਰਫ ਸਾਹਿਬ ਨੂੰ ਮਿਲ ਲਓ ਜਿਹੜਾ ਜਿਹੜਾ ਸਮਾਨ ਜਿੱਥੋਂ ਜਿੱਥੇ ਲਿਆ ਉੱਥੋਂ ਉੱਥੇ ਵਾਪਸ ਕਰ ਦਿਓ ਤੇ ਆ ਕੇ ਇਹਨਾਂ ਕੋਲੋਂ ਆਪਣੇ ਪੈਸੇ ਮਜ਼ੀਦ ਮੇਰੇ ਤੇ ਕੋਈ ਚੀਜ਼ ਨਾ ਪਾ ਦੇ ਨਹੀਂ ਨਹੀਂ ਉਹਨਾਂ ਨਾਲ ਮੇਰੀ ਗੱਲ ਕਰਾ ਦੇਣਾ ਕੋਈ ਦੇਖ ਲੈ ਧਿਆਨ ਰੱਖੀ ਥੈਂਕ ਯੂ ਸੋ ਮਚ ਬਹੁਤ ਬਹੁਤ ਸ਼ੁਕਰੀਆ ਖਵਾਤੀਨ ਹਜ਼ਰਾਤ ਇਹ ਸੀ ਅੱਜ ਦੀ ਕਾਲ ਜਿਹਦੇ ਵਿੱਚ ਅਸੀਂ ਖਾਨ ਸਾਹਿਬ ਨੂੰ ਥੋੜਾ ਜਿਹਾ ਖਪਾ ਕੇ ਥੋੜਾ ਜਿਹਾ ਮਜ਼ਾ ਲੈ ਕੇ ਉਹਨਾਂ ਦੇ ਪੈਸੇ ਉਹਨਾਂ ਤੱਕ ਪਹੁੰਚਾਏ ਨੇ ਅੱਲਾ ਮੀਆਂ ਇਹਨਾਂ ਨੂੰ ਖੁਸ਼ ਰੱਖੇ ਸਲਾਮਤ ਰੱਖੇ ਤੇ ਸਾਰੇ ਵੇਖਣ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਸਖਾਵਤ ਨਾਜ਼ ਅਫੀਸ਼ੀਅਲ ਚੋਂ ਸਖਾਵਤ ਨਾਜ਼ ਨੂੰ ਇਜਾਜ਼ਤ ਦਿਓ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ ਨਵੀਂ ਕਾਲ ਦੇ ਨਾਲ ਉਸ ਵੇਲੇ ਤੱਕ ਅੱਲਾ ਹਾਫਿਜ਼।